पंजाब टीवी देख रहे सारिਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਮਰੀਨ ਕੌਰ ਤੇ ਹਾਜ਼ਰ ਹਾਂ ਜੀ ਲੈ ਕੇ ਤੁਹਾਡੇ ਲਈ ਇੱਕ ਹੋਰ ਨਵਾਂ ਪ੍ਰੋਗਰਾਮ। ਥਰਸਡੇ ਦਾ ਦਿਨ ਹੈ, ਵੀਰਵਾਰ ਦਾ ਦਿਨ ਹੈ ਔਰ ਗੱਲ ਕਰਨ ਜਾ ਰਹੇ ਹਾਂ ਅਸੀਂ ਤੁਹਾਡੀ ਸਿਹਤ ਬਾਰੇ, ਤੁਹਾਡੀ ਹੈਲਥ ਬਾਰੇ ਔਰ ਇਸੇ ਦੇ ਚੱਲਦੇ ਸਾਡੇ ਨਾਲ ਜੁੜ ਗਏ ਸਹਿਯੋਗ ਹੋਮਿਓ ਕਲੀਨਿਕ ਤੋਂ ਪਰਵਿੰਦਰ ਬਲ ਜੀ। ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਥੈਂਕ ਯੂ ਸੋ ਮਚ ਹਮਰੀਨ, ਤੁਹਾਨੂੰ ਤੇ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਸ਼ੁਰੂਆਤ ਕਰਦੇ ਹਾਂ ਪ੍ਰੋਗਰਾਮ ਦੀ। ਨਵੰਬਰ ਦਾ ਮਹੀਨਾ ਜਿਹੜਾ ਹੈਗਾ ਖਤਮ ਹੋ ਗਿਆ ਤੇ ਸ਼ੁਰੂਆਤ ਹੋਣ ਜਾ ਰਹੀ ਹੈ ਦਸੰਬਰ ਮਹੀਨੇ ਦੀ ਔਰ ਇਸ ਦੇ ਨਾਲ ਸ਼ੁਰੂ ਹੋਣ ਜਾ ਰਹੀ ਹੈ ਸਰਦੀ ਠੀਕ ਠਾਕ, ਉਹ ਵੀ ਕੈਨੇਡਾ ਵਿੱਚ। ਤੇ ਜਿਸ ਦੇ ਚੱਲਦੇ ਆਮ ਤੌਰ ਤੇ ਦੇਖਿਆ ਜਾਂਦਾ ਹੈ ਸਰਦੀ ਜ਼ੁਕਾਮ ਨਜ਼ਲਾ ਆਮ ਜੀਆਂ ਗੱਲਾਂ ਨੇ ਔਰ ਇਸੇ ਦੇ ਚੱਲਦੇ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਕਫ ਬਾਰੇ, ਯਾਨੀ ਕਿ ਖੰਘ ਖਾਂਸੀ ਬਾਰੇ। ਕੀ ਤੁਸੀਂ ਜਾਣਦੇ ਹੋ ਕਿ ਖੰਘ ਇੱਕ ਤਰ੍ਹਾਂ ਦੀ ਨਹੀਂ ਬਲਕਿ ਕਾਫੀ ਡਿਫਰੈਂਟ ਟਾਈਪਸ ਦੀ ਜਿਹੜੀ ਹੈਗੀ ਆ ਕਫ ਹੁੰਦੀ ਹੈ ਔਰ ਉਸਦੇ ਨਾਲ ਉਸਦੇ ਟ੍ਰੀਟਮੈਂਟਸ ਵੀ ਵੱਖਰੇ ਹੁੰਦੇ ਆ। ਇਸੇ ਦੇ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਹੀ ਇਹ ਦੱਸਣ ਜਾ ਰਹੇ ਹੈ ਕਿ ਹੋਮਿਓਪੈਥੀ ਵਿੱਚ ਕਫ ਨੂੰ ਕਿਸ ਤਰ੍ਹਾਂ ਟ੍ਰੀਟ ਕੀਤਾ ਜਾਂਦਾ ਹੈ ਔਰ ਜੇਕਰ ਤੁਹਾਨੂੰ ਇਸ ਕਿਸਮ ਦੇ ਇਸ ਤਰ੍ਹਾਂ ਦੇ ਸਿੰਪਟਮਸ ਨਜ਼ਰ ਆਉਂਦੇ ਨੇ ਤਾਂ ਤੁਸੀਂ ਉਸ ਨੂੰ ਕਿਸ ਤਰ੍ਹਾਂ ਟ੍ਰੀਟ ਕਰ ਸਕਦੇ ਹੋ। ਤੇ ਪਰਮਿੰਦਰ ਜੀ, ਪਹਿਲੇ ਤੇ ਗੱਲਬਾਤ ਕਰਦੇ ਹਾਂ ਕਫ ਬਾਰੇ, ਖੰਘ ਬਾਰੇ। ਪਹਿਲੇ ਤੇ ਇਹ ਦੱਸੋ ਕਿ ਇਹ ਹੁੰਦੀ ਕੀ ਹੈ, ਰੀਜ਼ਨ ਕੀ ਹੁੰਦਾ ਬੋਡੀ ਦੇ ਵਿੱਚ? ਬਿਲਕੁਲ, ਸਾਰਿਆਂ ਤੋਂ ਪਹਿਲਾਂ ਤਾਂ ਹਮਰੀਨ ਐਜ਼ ਵੀ ਸਟਾਰਟਡ ਦ ਸ਼ੋ ਵਿਦ ਸੇਇੰਗ ਓਕੇ ਲੈਟਸ ਟ੍ਰੀਟ ਕਫ, ਠੀਕ ਹੈ ਨਾ। ਆਪਾਂ ਗੱਲ ਕੀਤੀ, ਆਪਾਂ ਕਫ ਦੇ ਇਲਾਜ ਬਾਰੇ ਗੱਲ ਕਰਾਂਗੇ। ਹਰ ਕਫ ਨੂੰ ਇਲਾਜ ਦੀ ਜ਼ਰੂਰਤ ਨਹੀਂ ਹੁੰਦੀ ਤੇ ਖਾਂਸੀ ਬਿਮਾਰੀ ਨਹੀਂ ਹੈ, ਬਿਮਾਰੀ ਦਾ ਸਿੰਪਟਮ ਹੈ। ਸੋ ਕਾਜ਼ੇਟਿਵ ਏਜੰਟ ਸਾਨੂੰ ਬਿਮਾਰ ਕਰਨ ਵਾਲਾ ਕੁਝ ਹੋਰ ਹੋ ਸਕਦਾ ਹੈ ਜਿਹੜਾ ਕਿ ਅੰਦਰ ਆ ਕੇ ਸਾਨੂੰ ਸਿੱਕ ਕਰਦਾ ਹੈ, ਜਿਸ ਨਾਲ ਜਾਂ ਤਾਂ ਸਾਡੇ 에ਅਰਵੇਜ਼ ਇਰੀਟੇਟ ਹੁੰਦੇ ਆ ਤੇ ਜਾਂ ਫਿਰ ਸਾਡੇ 에ਅਰਵੇਜ਼ 'ਚ ਸੋਜ ਹੋ ਜਾਂਦੀ ਹੈ ਜਾਂ ਫਿਰ ਸਾਡੇ ਸਾਹ ਪ੍ਰਣਾਲੀ ਦੇ ਅੰਦਰ ਰੇਸ਼ਾ ਪੈ ਜਾਂਦਾ ਹੈ ਤੇ ਸਾਡਾ ਜਿਹੜਾ ਕਫ ਮੈਕੈਨਿਜ਼ਮ ਹੈਗਾ ਬਾਡੀ ਦਾ ਉਹ ਸਿਰਫ ਸਫਾਈ ਮੈਕੈਨਿਜ਼ਮ ਹੈ, ਪ੍ਰੋਟੈਕਟਿਵ ਮੈਕੈਨਿਜ਼ਮ ਹੈ। ਉਹ ਸਿਰਫ ਸਾਡੇ 에ਅਰਵੇਜ਼ ਨੂੰ ਕਲੀਨ ਕਰਨ ਲਈ ਹੈ। ਹੁਣ ਜੇ ਸਾਡੇ ਲੰਗਸ ਜਿਹੜੇ ਨੇ ਡਾਊਨ ਹੇਅਰ, ਜੇ ਉਹਨਾਂ ਦੇ ਅੰਦਰ ਰੇਸ਼ਾ ਪੈ ਗਿਆ ਤਾਂ ਨਿਕਲੇਗਾ ਕਿੱਦਾਂ? ਸੋ ਕਫ ਸਾਡਾ ਸਰੀਰ ਪੈਦਾ ਕਰਦਾ ਹੈ ਫੋਰਸਫੁਲ 에ਅਰ ਦੈਟ ਕੈਨ ਪੁਸ਼ ਦ ਮਿਊਕਸ ਆਊਟ। ਸੋ ਸਿਰਫ ਸਾਡੇ ਬਚਾਅ ਲਈ ਹੈ। ਸੋ ਇਸ ਕਰਕੇ ਸਾਰਿਆਂ ਤੋਂ ਪਹਿਲਾਂ ਤਾਂ ਇਹ ਸਮਝਣਾ ਜ਼ਰੂਰੀ ਹੈ ਕਿ ਹਰ ਕਫ ਨੂੰ ਮਾਰਨਾ ਤੇ ਖਤਮ ਕਰਨਾ ਚੰਗਾ ਨਹੀਂ, ਕਿਉਂਕਿ ਮਾਵਾਂ ਦੇ ਅੰਦਰ ਕੀ ਹੁੰਦਾ ਹੈ, ਜਦੋਂ ਹੀ ਬੱਚੇ ਨੂੰ ਖਾਂਸੀ ਸ਼ੁਰੂ ਨਹੀਂ ਹੋਈ ਉਸੇ ਵੇਲੇ ਹੀ ਅਸੀਂ ਕੁਝ ਨਾ ਕੁਝ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਇਹਦੀ ਖੰਘ ਖਤਮ ਹੋ ਜਾਏ। ਖੰਘ ਖਤਮ ਨਹੀਂ ਕਰਨੀ, ਖੰਘ ਕਿਉਂ ਆਈ ਹੈ ਉਹਨੂੰ ਖਤਮ ਕਰਨਾ ਹੈ। ਫॉर एग्जांपल ਅਸੀਂ ਕਈ ਵਾਰੀ ਘਰ ਦੇ ਅੰਦਰ ਡਸਟਿੰਗ, ਝਾੜੂ ਪੋਚਾ ਕੁਝ ਕਰ ਰਹੇ ਹੁੰਨੇ ਆ ਔਰ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਕਲੀਨ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਗਰਾਜ ਨੂੰ ਕਲੀਨ ਕਰਨ ਦੀ ਕੋਸ਼ਿਸ਼ ਕਰ ਰਹੇ ਆ ਜਿੱਥੇ ਕਾਫੀ ਸਾਰੀ ਡਸਟ ਅਕੂਮੂਲੇਟਡ ਸੀਗੀ। ਵੈਨ ਵੀ ਟਰਾਈ ਟੂ ਕਲੀਨ दैट ਵੀ ਸਟਾਰਟ ਸਨੀਜ਼ਿੰਗ ਐਂਡ ਕਾਫਿੰਗ ਜੀ, ਠੀਕ ਹੈ ਜੀ। ਸੋ दैट इज ਉੱਥੇ ਕਲੀਅਰਲੀ ਅਪਰੂਵ ਹੁੰਦਾ ਹੈ ਕਿ ਜਦੋਂ ਡਸਟ ਸਾਡੇ 에ਅਰਵੇਜ਼ ਨੱਕ ਰਾਹੀਂ ਤੇ ਮੂੰਹ ਰਾਹੀਂ ਅੰਦਰ ਗਈ, ਸਰੀਰ ਨੇ ਫਟਾਫਟ ਫੋਰਸਫੁਲ 에ਅਰ ਪੈਦਾ ਕਰਕੇ ਨੱਕ ਚੋਂ ਵੀ ਸਨੀਜ਼ ਇਜ਼ ਵਾਟ ਅ ਫੋਰਸਫੁਲ 에ਅਰ ਪ੍ਰੈਸ਼ਰ ਦੇ ਨਾਲ ਉਹ ਡਸਟ ਨੂੰ ਬਾਹਰ ਕੱਢਿਆ। ਐਂਡ ਸੇਮ ਵੇ ਕਫ ਵੀ ਪ੍ਰੈਸ਼ਰ ਦੇ ਨਾਲ ਜੋ ਕੁਝ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ 에ਅਰਵੇਜ਼ ਨੂੰ ਜਾ ਕੇ ਇਰੀਟੇਟ ਨਾ ਕਰੇ, ਉਸ ਨੂੰ ਉਹਨੇ ਕੱਢਣ ਦੀ ਕੋਸ਼ਿਸ਼ ਕੀਤੀ। ਸੋ ਸਭ ਤੋਂ ਪ੍ਰਾਇਮਰੀ ਕਾਈਂਡ ਆਫ ਕਫ ਜਿਹੜੀ ਹੈਗੀ ਉਹ ਡਰਾਈ ਕਫ ਹੈਗੀ ਹੈ, ਖੁਸ਼ਕ ਖਾਂਸੀ ਇਸ ਤਰ੍ਹਾਂ ਦੀ ਜਿਹੜੀ ਕਿ ਕਿਸੇ ਇਰੀਟੈਂਟ ਕਰਕੇ ਹੋ ਸਕਦੀ ਹੈ। ਹਵਾ ਦੇ ਅੰਦਰ ਸਾਨੂੰ ਕਿਸੇ ਚੀਜ਼ ਤੋਂ ਐਲਰਜੀ ਹੈਗੀ ਹੈ, ਚਾਹੇ ਉਹ ਡਸਟ ਹੈ, ਡਸਟ ਮਾਈਟ ਹੈਗੀ ਹੈ, ਘਰ ਦੇ ਅੰਦਰ ਤੜਕਾ ਲੱਗਦਾ ਹੈ, ਸਮੋਕ ਹੈਗੀ ਹੈ, ਤੜਕੇ ਦਾ ਤੇਲ ਬਰਨ ਹੁੰਦਾ ਉਹਦੀ ਹੈਗੀ ਹੈ, ਜਾਂ ਫਿਰ ਕਿਸੇ ਫੂਡ ਦੀ ਸਟਰੋਂਗ ਸਮੈਲ ਹੈਗੀ ਹੈ, ਪਰਫਿਊਮਸ ਹੈਗੇ ਹੈ, ਕਿਸੇ ਹੋਰ ਨੇ ਪਰਫਿਊਮਸ ਪਾਏ ਹੈ। ਬਹੁਤ ਵਾਰੀ ਲੋਕ ਆ ਕੇ ਕਹਿੰਦੇ ਆ ਜੀ ਮੈਂ ਤਾਂ ਮੇਰਾ ਸਿਰ ਦੁਖਣੇ ਆ ਜਾਂਦਾ, ਖਾਂਸੀ ਛਿੜ ਜਾਂਦੀ, ਛਿੱਕਾਂ ਲੱਗ ਜਾਂਦੀਆਂ ਜੇ ਮੇਰੇ ਆਫਿਸ 'ਚ ਕੋਈ ਪਰਫਿਊਮ ਲਾ ਕੇ ਆ ਜਾਏ। ਬਹੁਤ ਵਾਰੀ ਲੋਕਾਂ ਨੇ ਆਪਣੇ ਫੈਮਿਲੀ ਡਾਕਟਰ ਦੇ ਕਲੀਨਿਕ ਦੇ ਅੰਦਰ ਜਾਂ ਮੈਡੀਕਲ ਕਲੀਨਿਕ ਦੇ ਅੰਦਰ ਸਾਈਨ ਵੀ ਦੇਖਿਆ ਹੋਏਗਾ, ਦੈਨ ਡੂ ਨਾਟ ਵੇਅਰ ਐਨੀ ਫ੍ਰੇਗਰੈਂਸਿਸ ਵੈਨ ਯੂ ਵਿਜ਼ਿਟ ਯੂਰ ਡਾਕਟਰ। ਕਿਉਂ? ਡਾਕਟਰਾਂ ਨੂੰ ਕੋਈ ਫ੍ਰੇਗਰੈਂਸਿਸ ਮਾੜੀਆਂ ਥੋੜੀ ਲੱਗਦੀ ਹੈ, ਓਨਲੀ ਬਿਕਾਜ਼ ਕਿ ਉੱਥੇ ਸਿੱਕ ਲੋਕ ਆਉਂਦੇ ਆ। ਤੇ ਇਹ ਵੀ ਹੋ ਸਕਦਾ ਹੈ ਕਿ ਤੁਹਾਡੀ ਜਿਹੜੀ ਵਾਰੀ ਸੀਗੀ ਉਸ ਤੋਂ ਨੈਕਸਟ ਜਿਹੜਾ ਪੇਸ਼ੈਂਟ ਹੈਗਾ ਉਹ ਪਰਫਿਊਮਸ ਤੋਂ ਐਲਰਜਿਕ ਹੋਵੇ ਤੇ ਉਹ ਆਂਦਾ ਉਹਨੂੰ ਐਜ਼ਮਾ ਅਟੈਕ ਛਿੜ ਜਾਏ ਜਾਂ ਉਹਨੂੰ ਕੋਈ ਹੋਰ ਬਰੀਥਿੰਗ ਡਿਸਆਰਡਰ ਹੋ ਜਾਏ। ਸੋ ਇਹੋ ਜਿਹੀ ਜਿਹੜੀਆਂ ਛੋਟੀਆਂ ਫਾਈਨ ਡਿਟੇਲਸ ਹੁੰਦੀਆਂ ਪਰ ਉਹ ਧਿਆਨ ਨਹੀਂ ਦਿੰਦੇ ਵੀ ਐਵੇਂ ਕਿਉਂ ਲਾਇਆ ਹੋਇਆ ਕਿ ਡੋਂਟ ਵੇਅਰ ਫ੍ਰੇਗਰੈਂਸਿਸ ਵੈਨ ਯੂ ਕਮ ਟੂ ਕਲੀਨਿਕ, ਹੈ ਨਾ। ਸੋ ਐਜ਼ ਵੀ ਜਸਟ ਸੈਡ, ਪਹਿਲੀ ਤਰ੍ਹਾਂ ਦੀ ਕਫ ਇਹੀ ਹੈਗੀ ਹੈ ਡਰਾਈ ਕਫ, that can be because of either the allergen or number 2 this can be because of something else ਜਿਹੜੀ ਕਿ ਕਾਜ਼ ਕਰ ਰਹੀ ਹੈ ਇਰੀਟੇਸ਼ਨ ਟੂ ਮਾਈ ਅਪਰ ਰੈਸਪੀਰੇਟਰੀ ਟਰੈਕ, ਜਿਹੜਾ ਕਿ ਹੋ ਸਕਦਾ ਹੈ ਕਿ ਸਿੱਧਾ ਘੱਟਾ ਨਹੀਂ ਹੈ ਪਰ ਹੋ ਸਕਦਾ ਪੋਸਟ ਨੇਜ਼ਲ ਡ੍ਰਿਪ ਹੋਵੇ।
ਸੋ ਮੇਰੇ ਸਾਈਨਸਿਸ ਬਲੌਕ ਹੈਗੇ ਨੇ, ਉਹਦੇ ਚੋਂ ਰੇਸ਼ਾ ਪੈਦਾ ਹੁੰਦਾ ਹੈ। ਰੇਸ਼ਾ ਕੈਨ ਬੀ ਬਿਕਾਜ਼ ਆਫ ਮਾਈ ਸਾਈਨਸ ਇਨਫੈਕਸ਼ਨ ਔਰ ਐਨੀਥਿੰਗ, ਐਂਡ ਉਹ ਬਾਹਰ ਨੂੰ ਨੱਕ ਚੋਂ ਜਿਹੜਾ ਉਹ ਡਰੇਨ ਨਹੀਂ ਹੁੰਦਾ, ਐਂਡ ਉਹ ਮੇਰੇ ਥਰੋਟ 'ਚ ਜਾ ਕੇ ਡਿੱਗ ਰਿਹਾ ਹੈਗਾ। ਹੁਣ ਥਰੋਟ 'ਚ ਜਿਉਂ ਹੀ ਉਹ ਜਾ ਕੇ ਡਿੱਗਦਾ, ਉਹ ਇਰੀਟੇਟ ਕਰਦਾ ਥਰੋਟ ਨੂੰ, ਬਿਕਾਜ਼ ਇਟਸ ਸਮਥਿੰਗ ਵਿਚ ਇਜ਼ ਨਾਟ ਸਪੋਜ਼ਡ ਟੂ ਬੀ ਦੇਅਰ। ਠੀਕ ਹੈ, ਸੋ ਜਿਉਂ ਹੀ ਉਹਨੇ ਥਰੋਟ ਨੂੰ ਇਰੀਟੇਟ ਕੀਤਾ, ਬਾਡੀ ਵਿਲ ਟਰਾਈ ਟੂ ਪ੍ਰੋਡਿਊਸ ਅ ਕਫ ਟੂ ਥਰੋ ਇਟ ਆਊਟ। ਸੋ ਕਈ ਵਾਰੀ ਫਿਰ ਆਪਾਂ ਉਹਨੂੰ ਬਾਹਰ ਕੱਢ ਪਾਉਂਦੇ ਹਾਂ, ਗਲੇ 'ਚ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਵੀ ਆਰ ਏਬਲ ਟੂ ਬ੍ਰਿੰਗ ਇਟ ਆਊਟ। ਸੋ ਐਨੀਥਿੰਗ ਕਾਜ਼ਿੰਗ ਦ ਇਰੀਟੇਸ਼ਨ ਟੂ ਅਪਰ ਰੈਸਪੀਰੇਟਰੀ ਟਰੈਕ ਕੈਨ ਗਿਵ ਅਸ ਡਰਾਈ ਕਫ। ਜੀ, ਹੁਣ ਜਿਵੇਂ ਆਪਾਂ ਗੱਲ ਕੀਤੀ ਕਿ ਰੀਜ਼ਨ ਕੀ ਹੁੰਦੇ ਨੇ ਕਫਸ ਦੇ ਔਰ ਕਿਹੜੇ-ਕਿਹੜੇ ਤਰ੍ਹਾਂ ਦੀ ਕਫਸ ਹੁੰਦੇ ਨੇ, ਲੇਕਿਨ ਜਿਵੇਂ ਸ਼ੁਰੂਆਤ ਤੁਸੀਂ ਕੀਤੀ ਕਿ ਹਰ ਇੱਕ ਕਫ ਨੂੰ ਟ੍ਰੀਟਮੈਂਟ ਨਹੀਂ ਚਾਹੀਦਾ ਹੁੰਦਾ, ਤੇ ਇਸ ਬਾਰੇ ਗੱਲ ਕਰਦੇ ਹਾਂ ਕਿ ਜਿਵੇਂ ਹੁਣ ਕਫ ਹੈ, ਤੁਸੀਂ ਕਿਹਾ ਬਿਮਾਰੀ ਨਹੀਂ ਹੁੰਦੀ ਹੈ, ਲੇਕਿਨ ਜਦੋਂ ਇੱਕ ਇਨਸਾਨ ਨੂੰ ਕਫ ਆ ਗਿਆ, ਕਿਸਮਾਂ ਦੀ ਕਿਸੇ ਨੂੰ ਕਿਸੇ ਨਾਲ ਐਲਰਜੀ ਹੈ, ਕਿਸੇ ਨੂੰ ਡਰਾਈ ਕਫ ਹੈ, ਹੁਣ ਉਸ ਦੀ ਟ੍ਰੀਟਮੈਂਟ ਤੁਸੀਂ, ਮੈਂ ਇਸ ਗੱਲ ਨੂੰ ਸਮਝੀ ਨਹੀਂ ਕਿ ਬਈ ਟ੍ਰੀਟਮੈਂਟ ਉਸ ਦੀ ਕਿਉਂ ਨਹੀਂ, ਹਰ ਇੱਕ ਕਫ ਨੂੰ ਟ੍ਰੀਟਮੈਂਟ ਦੀ ਜ਼ਰੂਰਤ ਹਰ ਕਫ ਨੂੰ ਟ੍ਰੀਟ ਕਿਉਂ ਨਹੀਂ ਕਰਨਾ? ਹੁਣ ਜਿਵੇਂ ਆਪਾਂ ਪਹਿਲੀ ਐਗਜ਼ਾਮਪਲ ਦਿੱਤੀ ਹੈ ਕਿ ਘਰ 'ਚ ਡਸਟਿੰਗ ਕਰ ਰਹੇ ਸੀਗੇ, ਉੱਥੇ ਹੀ ਕਫ ਛਿੜ ਗਈ ਹੈ, ਹੈਨਾ, ਸੋ ਆਪਾਂ ਇੱਕ ਦੋ ਵਾਰੀ ਡਰਾਈ ਕਫ ਕੀਤੀ ਹੈ, ਉਹ ਚਲੀ ਜਾਏਗੀ। ਹੋ ਸਕਦਾ ਅਗਲੇ ਦਿਨ ਵੀ ਮਾਈਨਰ ਰਵੇ, ਕਿਉਂਕਿ ਉਹਨੇ ਮੇਰੇ ਅਪਰ ਰੈਸਪੀਰੇਟਰੀ ਟਰੈਕ ਨੂੰ ਇਰੀਟੇਟ ਕਰਤਾ, ਅਗਲੇ ਦਿਨ ਤੱਕ ਠੀਕ ਹੋ ਜਾਏਗੀ। ਐ ਨਹੀਂ ਕਿ ਮੈਂ ਅੱਜ ਹੀ ਡੀਕੰਜੈਸਟੈਂਟ ਜਾਂ ਕਫ ਸਿਰਪ ਪੀਣੇ ਸ਼ੁਰੂ ਕਰ ਦਿਆਂ, ਕਿਉਂਕਿ ਮੈਨੂੰ ਪਤਾ ਇਰੀਟੈਂਟ ਐਂਡ ਟ੍ਰਿਗਰ ਮੇਰੇ ਸਾਹਮਣੇ ਸੀਗਾ, ਇਰੀਟੈਂਟ ਟ੍ਰਿਗਰ ਨੂੰ ਮੈਂ ਦੇਖਿਆ ਹੈ। ਠੀਕ ਹੈ ਨਾ, ਦੂਸਰੀ ਚੀਜ਼, ਜੇ ਇਹੀ ਕਫ ਕਿਸੇ ਐਲਰਜਨ ਕਰਕੇ ਆ ਰਹੀ ਹੈ, ਮੇਰਾ ਐਲਰਜੀ ਸੀਜ਼ਨ ਚੱਲ ਰਿਹਾ, ਠੀਕ ਹੈ, ਸੋ ਐਲਰਜੀ ਸੀਜ਼ਨ ਤੋਂ ਮਤਲਬ ਇਹ ਸਪ੍ਰਿੰਗ ਹੈਗੀ ਹੈ ਤੇ ਮੈਨੂੰ ਪੋਲਨਸ ਤੋਂ ਐਲਰਜੀ ਹੈਗੀ ਹੈ, ਜਿਹਦੇ ਨਾਲ ਮੇਰੀ ਸਾਈਨਸ ਬਲੌਕ ਹੁੰਦੇ ਆ, ਪੋਸਟ ਨੇਜ਼ਲ ਡ੍ਰਿਪ ਹੈਗੀ ਹੈ। ਹੁਣ ਉੱਥੇ ਮੈਨੂੰ ਕਿਹਨੂੰ ਟ੍ਰੀਟ ਕਰਨਾ ਹੈ? ਖਾਂਸੀ ਨੂੰ ਥੋੜੀ ਨਾ ਟ੍ਰੀਟ ਕਰਨਾ ਹੈ। There I don't need to treat cough. I need to treat why the postnasal drip is there. क्यों रेशा मेरे गले च डिग रहा है? वो क्यों डिग रहा है? क्योंकि रेशा पैदा हो रहा है। रेशा क्यों पैदा हो रहा है? Because I'm allergic to that pollen, or it is ragweed. I'm allergic to ragweed, ਜਿਹੜਾ ਕਿ ਮੇਰੇ ਨੱਕ ਨੂੰ ਇਰੀਟੇਟ ਕਰਕੇ ਰੇਸ਼ਾ ਪੈਦਾ ਕਰਕੇ ਗਲੇ ਸਿੱਟ ਰਿਹਾ, ਤਾਂ ਮੈਂ ਫਿਰ ਆਪਣੀ ਐਲਰਜੀ ਦਾ ਟ੍ਰੀਟਮੈਂਟ ਕਰਾਂ ਨਾ, ਉੱਥੇ ਫਿਰ ਖਾਂਸੀ ਦੀ ਟ੍ਰੀਟਮੈਂਟ ਦੀ ਜ਼ਰੂਰਤ ਨਹੀਂ ਹੈਗੀ। So not that's why we specified in the beginning, not every cough needs to be treated. Now ਹੁਣ ਅੱਗੇ ਆ ਜਾਈਏ step 2. This was, we were talking about coughs which are dry and caused by allergens or acute dust and all things, ਠੀਕ ਹੈ, ਜਾਂ perfumes and all. ਹੁਣ ਜੇ ਆਪਾਂ ਇਹਨੂੰ wet cough ਲਈਏ, cough that is productive, cough ਜਿਹਦੇ ਅੰਦਰ ਰੇਸ਼ਾ ਹੈ, cough ਜਿਹੜੀ ਕਿ ਸਾਹ ਨੂੰ ਔਖਾ ਕਰ ਰਹੀ ਹੈ, ਕਫ ਜਿਹਦੇ ਅੰਦਰ ਕਰ ਕਰਕੇ ਮੇਰਾ ਸਾਹ ਰੁਕਦਾ ਹੈ, ਕਫ ਤੋਂ ਬਾਅਦ ਮੇਰਾ ਜੀ ਕਰਦਾ ਮੈਂ ਬਾਹਰ ਭੱਜ ਜਾਵਾਂ, ਕਫ ਤੋਂ ਬਾਅਦ ਇੰਜ ਲੱਗਦਾ ਗਲਾ ਘੁੱਟ ਰਿਹਾ ਹੈ, ਕਫ ਤੋਂ ਬਾਅਦ ਇੰਜ ਲੱਗ ਰਿਹਾ ਛਾਤੀ ਘੁੱਟ ਰਹੀ ਹੈ, that's the cough we need to treat, because ਇਹ ਕਫ ਮੈਨੂੰ ਬਰੀਥ ਕਰਨ ਦੇ ਅੰਦਰ ਕੰਪਰੋਮਾਈਜ਼ ਕਰਾ ਰਹੀ ਹੈ। ਇਹ ਕਫ ਜਿਹਦੇ ਨਾਲ ਪੀਲਾ ਹਰਾ ਰੇਸ਼ਾ ਪੈਦਾ ਹੋ ਰਿਹਾ, that means my lungs are full of mucus and ਇਹ ਮਿਊਕਸ ਨੂੰ ਟ੍ਰੀਟ ਕਰਨਾ ਜ਼ਰੂਰੀ ਹੈ, ਨਹੀਂ ਤਾਂ ਕੀ ਹੋਏਗਾ, ਨਮੋਨੀਆ ਹੋ ਜਾਏਗਾ। ਨਮੋਨੀਆ ਕੀ ਹੈ? ਤੁਹਾਡੇ ਲੰਗਸ ਰੇਸ਼ੇ ਨਾਲ ਭਰ ਜਾਣਗੇ, ਤੇ ਲੰਗਸ ਨੂੰ ਤਾਂ ਹਵਾ ਵਾਸਤੇ ਜਗ੍ਹਾ ਚਾਹੀਦੀ ਹੈ। ਸੋ ਆਲ ਦੋਜ਼ 에ਅਰ ਪਾਕਟਸ, ਇਫ ਦੇ ਆਰ ਫਿਲਡ ਵਿਦ ਮਿਊਕਸ, ਹਾਊ ਵਿਲ ਆਈ ਬੀ ਏਬਲ ਟੂ ਬਰੀਥ ਇਨ, ਐਂਡ ਹਾਊ ਮਾਈ ਬਾਡੀ ਵਿਲ ਐਕਸਚੇਂਜ ਦਿਸ ਆਕਸੀਜਨ ਐਂਡ ਕਾਰਬਨ ਡਾਈਆਕਸਾਈਡ? ਨਹੀਂ ਹੋ ਪਾਏਗਾ। ਸੋ ਉੱਥੇ ਕਫ ਨੂੰ ਟ੍ਰੀਟ ਕਰਨਾ ਜ਼ਰੂਰੀ ਹੈ, ਠੀਕ ਹੈ। ਸੋ ਦੇयर इज अ डिफरेंस we can understand ਕਿ ਕਿੱਥੇ we can ignore and treat something else, and here yes we need to treat the reason now ਕਿ ਇਹ ਰੇਸ਼ਾ ਕਿਉਂ ਪੈਦਾ ਹੋ ਰਿਹਾ ਹੈ। So there could be so many reasons that my lungs are producing mucus. ਹੁਣ ਇਹਦੇ ਅੰਦਰ ਕੋਈ ਬੈਕਟੀਰੀਅਲ ਇਨਫੈਕਸ਼ਨ ਹੋ ਸਕਦੀ ਹੈ, ਇਹਦੇ ਅੰਦਰ ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਵਾਇਰਲ ਇਨਫੈਕਸ਼ਨ ਤੋਂ ਕਫ ਸ਼ੁਰੂ ਹੋਈ ਸੀ, ਵਾਇਰਲ ਇਨਫੈਕਸ਼ਨ ਨੇ ਸਿਰਫ ਡਰਾਈ ਕਫ ਪੈਦਾ ਕੀਤੀ, ਡਰਾਈ ਕਫ ਤੋਂ ਬਾਅਦ ਮੇਰੇ ਸਾਈਨਸਿਸ ਨੇ ਥੋੜਾ ਮਿਊਕਸ ਪੈਦਾ ਕਰਨਾ ਸ਼ੁਰੂ ਕੀਤਾ, ਉਹ ਮੇਰੇ ਚੈਸਟ 'ਚ ਜਾਣਾ ਸ਼ੁਰੂ ਹੋਇਆ, ਗਲੇ 'ਚ ਜਾਣਾ ਸ਼ੁਰੂ ਹੋਇਆ, ਇਟਸ created bacterial infection in my throat and went down into my respiratory tract. ਹੁਣ ਜੇ ਮੈਨੂੰ ਮਿਊਕਸ ਬਣਨਾ ਸ਼ੁਰੂ ਹੋ ਗਿਆ, ਰਾਤ ਨੂੰ ਪਿਆ ਨਹੀਂ ਜਾਂਦਾ, ਲੰਮੇ ਪੈਣ ਨਾਲ ਸਾਹ ਲੈਣਾ ਔਖਾ ਹੈ, ਉੱਠ ਕੇ ਬੈਠਣਾ ਪੈਂਦਾ, ਗਾਂ ਨੂੰ ਝੁਕਣਾ ਪੈਂਦਾ, that means my lungs are getting involved. ਐਂਡ ਇਹ ਕਫ ਨੂੰ ਟ੍ਰੀਟ ਕਰਨਾ ਬਹੁਤ ਜ਼ਰੂਰੀ ਹੈ। ਔਰ ਉਹ ਪੇਸ਼ੈਂਟ ਜਿਹੜੇ ਆਲਰੇਡੀ ਕਿਸੇ ਵੀ ਤਰ੍ਹਾਂ ਦੇ ਲੰਗ ਡਿਸਆਰਡਰ ਤੋਂ ਗ੍ਰਸਤ ਹੈ, ਜਿਵੇਂ ਕਿ ਕ੍ਰੋਨਿਕ ਅਬਸਟਰਕਟਿਵ ਪਲਮਨਰੀ ਡਿਜ਼ੀਜ਼ ਹੈਗਾ, ਉਹਨਾਂ ਦੇ ਲੰਗਸ ਕੰਪਰੋਮਾਈਜ਼ ਨੇ, ਬੱਚਾ ਹੈ ਜਿਹਨੂੰ ਐਜ਼ਮਾ ਹੈਗਾ, ਤਾਂ ਉਹਨਾਂ ਦੇ ਅੰਦਰ ਇਹ ਸਿੰਪਟਮਸ ਬੜੀ ਛੇਤੀ ਨਾਲ ਵਧਣਗੇ, ਬਿਕਾਜ਼ ਲੰਗਸ ਆਲਰੇਡੀ ਕਮਜ਼ੋਰ ਸੀ ਕਿ ਰੇਸ਼ਾ ਵੀ ਜਲਦੀ ਜਿਹੜਾ ਬਣੇਗਾ। ਉਹ ਪੇਸ਼ੈਂਟਸ ਜਿਨ੍ਹਾਂ ਦੇ ਲੰਗਸ ਦੇ ਅੰਦਰ ਸਕਾਰ ਟਿਸ਼ੂ ਹੈਗੇ ਹੈ, ਜਿਵੇਂ ਪਾਸ ਦੇ ਵਿੱਚ ਕਿਸੇ ਨੂੰ ਕੋਵਿਡ ਇਨਫੈਕਸ਼ਨ ਹੋਈ ਹੋਵੇ ਐਂਡ ਉਹਦੇ ਨਾਲ ਉਹਨਾਂ ਦੇ ਕੁਝ
ਅਮਾਉਂਟ ਆਫ ਲੰਗ ਜਿਹੜਾ ਕੰਪਰੋਮਾਈਜ਼ ਹੋ ਗਿਆ ਹੋਵੇ, ਉਹ ਜੇ 80% ਲੰਗਸ ਠੀਕ ਹੈ ਤਾਂ 20% ਖਰਾਬ ਹੈਗੇ, ਉਹਨਾਂ 'ਚ ਸਕਾਰ ਟਿਸ਼ੂ ਬਣਿਆ ਹੋਇਆ ਤਾਂ ਆਲਰੇਡੀ ਲੰਗ ਕੈਪੈਸਿਟੀ ਘਟੀ ਸੀ, ਉਹਦੇ ਅੰਦਰ ਰੇਸ਼ਾ ਪੈਣ ਨਾਲ ਜਲਦੀ ਜਿਹੜਾ ਉਹਨਾਂ ਨੂੰ ਬਰੀਥਿੰਗ ਡਿਫਿਕਲਟੀਜ਼ ਜਿਹੜੀਆਂ ਉਹ ਆ ਸਕਦੀਆਂ ਹੈਗੀਆਂ ਜੀ। ਔਰ ਇਸੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਕਫ ਦੇ ਨਾਲ ਕੁਝ ਇਹੋ ਜਿਹੀਆਂ ਗੱਲਾਂ ਵੀ ਸਾਨੂੰ ਦੇਖਣ ਨੂੰ ਮਿਲਦੀਆਂ, ਜਿਵੇਂ ਕਿ ਬੱਚਿਆਂ ਦਾ ਪੇਟ ਵੀ ਦੁਖਣ ਲੱਗਦਾ ਹੈ, ਸਿਰ ਵੀ ਦੁਖਣ ਲੱਗਦਾ ਹੈ, ਔਰ ਅਸੀਂ ਆਮ ਤੌਰ ਤੇ ਲੇਡੀਜ਼ ਨੂੰ ਵੀ ਦੇਖਦੇ ਹਾਂ ਉਹਨਾਂ ਦਾ ਯੂਰੀਨ ਜਿਹੜਾ ਬਲੈਡਰ ਹੈਗਾ ਲੀਕ ਹੋ ਜਾਂਦਾ ਹੈ। ਤੇ ਇਹ ਇਸ ਚੀਜ਼ ਨੂੰ ਤੁਸੀਂ ਕਿਵੇਂ ਲਿੰਕ ਕਰਦੇ ਹੋ ਕਫ ਦੇ ਨਾਲ ਕਿ ਇੰਨੀ ਗ੍ਰੇਵ ਤੇ ਸੀਰੀਅਸ ਹੋ ਜਾਂਦੀ ਹੈ ਕਦੇ ਕਫ? ਬਿਲਕੁਲ ਜੀ। ਸੋ ਦੈਟ ਡਿਪੈਂਡਸ ਔਨ ਇੰਟੈਂਸਿਟੀ ਆਫ ਕਫ। ਨਾ ਆਪਾਂ ਗੱਲ ਕੀਤੀ ਡਰਾਈ ਕਫ, ਵੈਟ ਕਫ, ਨਾਓ ਪ੍ਰੋਕਸਿਜ਼ਮਲ ਕਫ। ਪ੍ਰੋਕਸਿਜ਼ਮਲ ਕਫ ਕੀ ਹੈ? ਕਫ ਜਿਹੜੀ ਦੌਰੇ ਵਾਂਗੂ ਆਉਂਦੀ ਹੈ, ਖੰਗ ਕੇ ਬੁਰਾ ਹਾਲ ਹੋ ਗਿਆ, ਅੱਖਾਂ ਬਾਹਰ ਆ ਗਈਆਂ, ਅੱਖਾਂ ਚੋਂ ਪਾਣੀ ਆ ਰਿਹਾ, ਨੱਕ ਚੋਂ ਪਾਣੀ ਆ ਰਿਹਾ, ਯੂਰਿਨ ਲੀਕ ਹੋਈ ਜਾ ਰਿਹਾ, ਜੋ ਪੇਟ 'ਚ ਹੈ ਉਹ ਵੀ ਨਿਕਲ ਕੇ ਬਾਹਰ ਆ ਰਿਹਾ, ਉਲਟੀਆਂ ਲੱਗ ਜਾਂਦੀਆਂ ਹੈਗੀਆਂ, ਕਈ ਪੇਸ਼ੈਂਟਸ ਦਾ ਸਟੂਲ ਤੱਕ ਲੀਕ ਹੋ ਜਾਂਦਾ। ਇੰਨਾ ਜਿਹੜਾ ਫੋਰਸਫੁਲ ਕਫ ਹੁੰਦੀ ਹੈ ਕਿ ਉਹ ਰੁਕਦੀ ਨਹੀਂ। that is the category of paroxysmal cough. ਦੌਰਾ, ਖਾਂਸੀ ਦਾ ਦੌਰਾ, ਉਹਦੇ ਅੰਦਰ ਖਾਉ ਖਾਉ। So now when we talk about treatment in homeopathy, you will understand what we really pay attention to when we are taking care of a patient with cough. ਪਰ paroxysmal cough ਜਿਹੜੀ ਹੈ ਤੁਹਾਡੇ ਵੱਸੋਂ ਬਾਹਰ ਹੁੰਦੀ ਹੈ, ਉਹਦੇ ਨਾਲ ਫਿਰ ਕਿਉਂਕਿ ਉਹ ਇੰਨਾ ਜ਼ਿਆਦਾ ਦੌਰੇ ਵਾਂਗੂ ਆਉਂਦੀ ਹੈਗੀ ਹੈ that ਸਰੀਰ ਨਿਢਾਲ ਹੋ ਜਾਂਦਾ ਹੈ, ਉਹਦੀ ਤਾਕਤ ਜਿਹੜੀ ਹੈ ਕਫ ਨਾਲ ਖਤਮ ਹੋ ਜਾਂਦੀ ਹੈ। ਤੇ ਜੇ ਉਹ ਛੋਟਾ ਬੱਚਾ ਹੈ ਤਾਂ ਉਹ ਤਾਂ ਫਿਰ ਆਬਵੀਅਸਲੀ ਕੈਨਟ ਫਾਈਟ ਵਿਦ ਕਫ। ਤਾਂ ਇੱਕ ਤਾਂ ਬੱਚਿਆਂ ਦਾ ਗੈਗ ਰਿਫਲੈਕਸ ਜਿਹੜਾ ਉਹ ਸਟਿਮੂਲੇਟ ਹੋ ਜਾਂਦਾ। ਸੋ ਗੈਗ ਰਿਫਲੈਕਸ 'ਚ ਕੀ ਹੁੰਦਾ, ਜੋ ਹੀ ਬੱਚਾ ਲੰਮਾ ਪੈਂਦਾ, ਮਾਸਾ ਜੀ ਕਫ ਆਈ, ਸਭ ਕੁਝ ਬਾਹਰ। ਜਿਵੇਂ ਗੈਗ ਰਿਫਲੈਕਸ ਅਸੀਂ ਕਿੱਦਾਂ ਸਟਿਮੂਲੇਟ ਕਰ ਸਕਦੇ ਹਾਂ? ਜਦੋਂ ਅਸੀਂ ਮੂੰਹ ਦੇ ਅੰਦਰ ਉਂਗਲੀ ਮਾਰਨ ਦੀ ਕੋਸ਼ਿਸ਼ ਕਰੀਏ ਐਂਡ ਐਜ਼ ਆਰ ਫਿੰਗਰ ਗੋ ਕਲੋਜ਼ ਟੂ ਯੂਵਲਾ, ਕਾਂ ਜਿਹਨੂੰ ਪੰਜਾਬੀ 'ਚ ਕਹਿੰਦੇ ਆ, ਉਹਦੇ ਲਾਗੇ ਜਿਉਂ ਹੀ ਉਂਗਲੀ ਜਾਂਦੀ ਹੈ ਸਭ ਕੁਝ ਬਾਹਰ, ਠੀਕ ਹੈ। ਸੋ ਦੈਟ ਇਜ਼ ਅ ਗੈਗ ਰਿਫਲੈਕਸ। ਸੋ ਬੱਚਿਆਂ 'ਚੋਂ ਗੈਗ ਰਿਫਲੈਕਸ ਬਹੁਤ ਛੇਤੀ ਜਿਹੜਾ ਉਹ ਸ਼ੁਰੂ ਹੋ ਜਾਂਦਾ, ਕਿਉਂਕਿ ਉਹਨਾਂ ਦਾ ਹਰ ਇੱਕ ਚੀਜ਼ ਬਹੁਤ ਛੋਟੀ ਹੈ, ਇੰਨੀ ਕਿ ਜਿੰਨੀ ਚੈਸਟ ਕੈਵਿਟੀ ਹੈ, 에ਅਰਵੇਜ਼ ਐਡੇ ਕਿ ਜਿੰਨੇ ਹੈ, ਠੀਕ ਹੈ। ਸੋ ਦੇ ਕੈਨ ਗੈਗ ਵੈਰੀ ਫਾਸਟ। ਦੂਜਾ, ਬੱਚਿਆਂ ਦੇ ਅੰਦਰ ਗੈਗ ਇਸ ਕਰਕੇ ਜਾਂ ਉਲਟੀ ਇਸ ਕਰਕੇ ਵੀ ਆਉਂਦੀ ਹੈ ਕਿ ਜਿਉਂ ਹੀ ਉਹ ਲੇਟਦੇ ਆ, ਇੱਕ ਤਾਂ ਉਹਨਾਂ ਨੂੰ ਸੁਣਕਣਾ ਨਹੀਂ ਆਉਂਦਾ ਤੇ ਰੇਸ਼ਾ ਜਿਹੜਾ ਨਿਕਲਿਆ ਉਹਨੂੰ ਬਾਹਰ ਕੱਢਣਾ ਨਹੀਂ ਆਉਂਦਾ। ਬਹੁਤ ਮਾਵਾਂ ਕਹਿੰਦੀਆਂ ਜੀ ਜਦੋਂ ਇਹ ਖੰਘਦਾ ਹੈ ਨਾ, ਮੈਨੂੰ ਪਤਾ ਲੱਗਦਾ ਹੈ ਕਿ ਰੇਸ਼ਾ ਆ ਗਿਆ ਇਹਦੇ ਮੂੰਹ 'ਚ, ਪਰ ਇਹਨੂੰ ਸਪਿਟ ਹੀ ਨਹੀਂ ਕਰਨਾ ਆਉਂਦਾ, ਇਹ ਲੰਘਾ ਜਾਂਦਾ। ਇਟਸ ਓਕੇ। ਮਾਵਾਂ ਇਹ ਵੀ ਡਰਦੀਆਂ ਜੀ ਇਹ ਲੰਘਾ ਗਿਆ ਤਾਂ ਦੀ ਛਾਤੀ ਭਰ ਜਾਣੀ ਹੈ। ਜਦੋਂ ਅਸੀਂ ਰੇਸ਼ੇ ਨੂੰ ਸਵਾਲੋ ਕਰਦੇ ਹਾਂ, ਸਾਡੇ ਲੰਗਸ 'ਚ ਨਹੀਂ ਜਾਂਦਾ। 에ਅਰਵੇਜ਼ ਵੋਂਟ ਲੈਟ ਐਨੀਥਿੰਗ ਗੋ ਬੈਕ ਇਨਟੂ ਇਟ। ਹਵਾ ਤੋਂ ਇਲਾਵਾ 에ਅਰਵੇਜ਼ ਦੇ ਅੰਦਰ ਕੁਝ ਨਹੀਂ ਜਾ ਸਕਦਾ। ਕਈ ਵਾਰੀ ਤੁਸੀਂ ਦੇਖਿਆ ਹੋਏਗਾ ਪਾਣੀ ਪੀਂਦੇ, ਕੁਝ ਖਾਂਦੇ, ਇੱਕਦਮ ਉੱਥੋਂ ਆਉਂਦਾ। 에ਅਰਵੇਜ਼ ਨੂੰ ਕੋਈ ਵੀ ਚੀਜ਼ ਟੱਚ ਕਰੇਗੀ ਨਾ, ਪਾਣੀ ਦਾ ਡ੍ਰੌਪਲੇਟ ਵੀ ਉਧਰ ਜਾਣ ਦੀ ਕੋਸ਼ਿਸ਼ ਕਰੇਗਾ ਤਾਂ ਬਾਡੀ ਨੇ ਫਟਾਫਟ ਕਫ ਐਜ਼ ਅ ਡਿਫੈਂਸ ਕਿ 에ਅਰਵੇਜ਼ ਨਾ ਜਾਵੇ, ਠੀਕ ਹੈ। ਸੋ ਨਾਓ ਜਦੋਂ ਬੱਚਾ ਰੇਸ਼ੇ ਨੂੰ ਸਵਾਲੋ ਕਰ ਲੈਂਦਾ ਹੈ, ਉਹ ਰੇਸ਼ਾ ਬੱਚੇ ਦੇ ਸਟਮਕ 'ਚ ਜਾ ਰਿਹਾ ਹੈ, not going into the airways. It's okay, it's gonna go out of the body. ਪਰ ਛੋਟਾ ਬੱਚਾ, ਫॉर एग्जांपल ਇਨਫੈਂਟ ਹੈ, ਸਾਲ ਦਾ ਹੈ, 1.5 ਸਾਲ ਦਾ ਹੈ, ਉਹਦਾ 에ਅਰਵੇਜ਼ ਵੀ ਛੋਟਾ ਹੈ, ਵਿੰਡ ਪਾਈਪ ਵੀ ਛੋਟੀ ਹੈ ਤੇ ਸਟਮਕ ਵੀ ਛੋਟਾ ਜਿਹਾ ਹੈ। ਸੋ ਨੱਕ 'ਚੋਂ ਵੀ ਰੇਸ਼ਾ, ਪੋਸਟਨੇਜ਼ਲ ਮਿਊਕਸ ਜਿਹੜਾ ਉਹ ਸਟਮਕ 'ਚ ਜਾ ਰਿਹਾ ਹੈ, ਤੇ ਜੇ ਲੰਗਸ 'ਚੋਂ ਬਾਹਰ ਆ ਰਿਹਾ, ਬੱਚੇ ਨੇ ਸਵਾਲੋ ਕੀਤਾ ਤਾਂ ਉਹ ਵੀ ਸਟਮਕ 'ਚ ਜਾ ਰਿਹਾ। ਸੋ ਐਕਸੈਸਿਵ ਮਿਊਕਸ ਇਨ ਦ ਸਟਮਕ will cause again vomiting, ਕਿਉਂਕਿ ਮਿਊਕਸ ਤਾਂ ਸਟਮਕ 'ਚ ਜਿਹੜਾ ਉਹ ਉਹਦੀ ਜਗ੍ਹਾ ਨਹੀਂ ਹੈ। ਮਿਊਕਸ should not be there. Nasal passage is the way for the mucus to come out. ਪਰ ਕਿਉਂਕਿ ਇਧਰੋਂ ਬਾਹਰ ਨਹੀਂ ਆਇਆ, ਉਹ ਸਟਮਕ 'ਚ ਚਲਾ ਗਿਆ ਤੇ ਬਾਡੀ ਕਹਿੰਦੀ ਇਹਨੂੰ ਬਾਹਰ ਕੱਢੋ, ਇਟ ਡਸਨਟ ਬਿਲੋਂਗ ਹੇਅਰ, ਤਾਂ ਫਿਰ ਬੱਚੇ ਵੋਮਿਟ ਕਰਦੇ ਆ। ਸੋ ਥੀਸ ਆਰ ਦ ਟੂ ਮੇਨ ਰੀਜ਼ਨਸ ਵਾਈ ਕਿਡਸ ਵਿਲ ਹੈਵ ਵੋਮਿਟਿੰਗ ਵਿਦ ਕਫ। ਨਾਓ ਵੱਡਿਆਂ ਨੂੰ ਜਿਵੇਂ ਤੁਸੀਂ ਗੱਲ ਕੀਤੀ ਯੂਰਿਨ ਲੀਕੇਜ ਹੋ ਜਾਂਦਾ ਲੇਡੀਜ਼ ਨੂੰ, ਉਹ ਕਿਉਂ ਹੁੰਦਾ? ਲੇਡੀਜ਼ ਨਾਰਮਲੀ ਖਾਸ ਕਰਕੇ ਉਹਨਾਂ ਨੂੰ ਹੁੰਦਾ ਜਿਹੜੀਆਂ 45 ਦੀ ਏਜ ਟੱਪ ਚੁੱਕੀਆਂ ਜ਼ਿਆਦਾਤਰ, ਐਂਡ ਦੇ ਹੈਡ ਮਲਟੀਪਲ ਬਰਥਸ, ਜਿਨ੍ਹਾਂ ਕੋਲ 1-2 ਬੱਚੇ ਹੈਗੇ ਆ, ਠੀਕ ਹੈ। ਸੋ ਆਫਟਰ ਚਾਈਲਡ ਬਰਥ ਸਾਡਾ ਪੈਲਵਿਕ ਫਲੋਰ ਐਂਡ ਐਬਡੋਮਿਨਲ ਵਾਲ ਸਾਰੀ ਜਿਹੜੀ ਆ ਉਹ ਐਕਸਟੈਂਡ ਹੋ ਕੇ ਕਮਜ਼ੋਰ ਹੋ ਚੁੱਕੀ ਹੁੰਦੀ ਹੈ। ਐਬਡੋਮਿਨਲ ਮਸਲ ਵੀ ਕਮਜ਼ੋਰ ਹੋ ਚੁੱਕੇ ਹੁੰਦੇ, ਅਦਰ ਦੈਨ ਦੋਜ਼ ਵੂਮਨਸ ਹੂ ਡੂ ਐਬਸ, ਜਿਹੜੀਆਂ ਤਾਂ ਐਬਸ ਕਰਦੀਆਂ ਉਹਨਾਂ 'ਚ ਨਹੀਂ ਹੈ, ਬਟ ਨਾਰਮਲੀ ਜ਼ਿਆਦਾਤਰ ਫੀਮੇਲ ਜਿਹੜੀਆਂ ਐਕਸਰਸਾਈਜ਼ ਨਹੀਂ ਕਰਦੀਆਂ, ਉਹਨਾਂ ਦੇ ਪੈਲਵਿਕ ਫਲੋਰ ਦੇ ਮਸਲ ਕਮਜ਼ੋਰ ਹੋ ਚੁੱਕੇ ਹੁੰਦੇ ਆ। ਸੋ ਦੇ ਡੂ ਨਾਟ ਹੋਲਡ ਐਵਰੀਥਿੰਗ ਇਨ ਪਲੇਸ ਪ੍ਰੋਪਰਲੀ। ਉੱਪਰੋਂ ਕੀ ਹੈ, ਉਹਨਾਂ ਦਾ ਬਲੈਡਰ ਮਸਲ ਕਮਜ਼ੋਰ ਹੈ ਕਿਉਂਕਿ ਉਹਨਾਂ ਨੇ ਕੋਈ ਕਸਰਤ ਨਹੀਂ ਕੀਤੀ ਹੈਗੀ, ਜ਼ਿਆਦਾ ਪ੍ਰੈਗਨੈਂਸੀ ਦਾ ਵੇਟ ਰਹਿ ਕੇ ਉਹਨਾਂ ਦਾ ਬਲੈਡਰ ਦਾ ਜਿਹੜਾ ਮਸਲ ਹੈਗਾ ਉਹ ਈਜ਼ੀਲੀ ਖੁੱਲ ਜਾਂਦਾ। ਸੋ ਇਹ ਸਾਰੀਆਂ ਫੀਮੇਲਸ ਇਹ ਵੀ ਨੋਟਿਸ ਕਰਨਗੀਆਂ ਕਿ ਉਹਨਾਂ ਨੂੰ ਛਿੱਕ ਨਾਲ ਵੀ ਯੂਰਿਨ ਲੀਕ ਹੋ ਜਾਂਦਾ ਹੈ,
क्योंकि मसल कमजोर है. सो दे विल हैव टू दे स्क्वीज देमसेल्फ कि मेरा यूरिन ना निकल जाए, मैनू स्नीज आ रही है. ठीक है. सो ਇਹ ਜਿਨ੍ਹਾਂ ਨੂੰ ਸਿੰਪਟਮ ਛਿੱਕ ਨਾਲ ਵੀ ਆਉਂਦੇ ਨੇ ਉਹਨਾਂ ਨੂੰ ਖਾਂਸੀ ਨੇ ਤਾਂ ਤੰਗ ਕਰਨਾ ਹੀ ਹੈ. ਬਿਕਾਜ਼ ਵੈਨ ਵੀ ਕਫ, ਖਾਸ ਕਰਕੇ ਪ੍ਰੋਕਸਿਸਮਲ ਕਫ, ਇਹ ਜਿਹੜੀ ਦੌਰੇ ਵਾਲੀ ਖਾਂਸੀ ਹੈ, ਕਿਉਂਕਿ ਇਹਦਾ ਫੋਰਸ ਬਹੁਤ ਹੁੰਦਾ ਹੈ, ਜ਼ੋਰ ਬਹੁਤ ਹੁੰਦਾ ਹੈ, ਉਹਦੇ ਨਾਲ ਫਿਰ ਜਿਹੜਾ ਯੂਰਿਨ ਬਾਰ-ਬਾਰ ਤੁਹਾਡਾ ਬਲੈਡਰ ਦਾ ਮੂੰਹ ਖੁੱਲਦਾ ਰਹਿੰਦਾ. ਐਵਰੀ ਟਾਈਮ ਯੂ ਕਫ ਯੂ ਲੀਕ ਐਂਡ ਲੋਟ ਆਫ ਫੀਮੇਲਸ ਦੇ ਨੀਡ ਟੂ ਵੇਅਰ ਸਮਥਿੰਗ ਫॉर ਪ੍ਰੋਟੈਕਸ਼ਨ ਡਿਊਰਿੰਗ ਦ ਕਫ ਟਾਈਮ. ਜੀ ਤੇ ਲੋ ਜੀ, ਗੱਲਬਾਤ ਕਰ ਰਹੇ ਹਾਂ ਖਾਂਸੀ ਬਾਰੇ, ਖੰਘ ਬਾਰੇ, ਔਰ ਗੱਲਬਾਤ ਕੀਤੀ ਹੈ ਕਿ ਕਫ ਦੇ ਰੀਜ਼ਨਸ ਕੀ ਹੁੰਦੇ ਨੇ ਔਰ ਕਿਹੜੇ ਕਿਸਮ ਦੀ ਜਿਹੜੀ ਖੰਘ ਹੁੰਦੀ ਹੈ, ਡਰਾਈ ਕਫ ਹੁੰਦੀ ਹੈ, ਬਲਗਮ ਰੇਸ਼ੇ ਵਾਲੀ ਕਫ ਹੁੰਦੀ ਹੈ, ਔਰ ਉਸ ਤੋਂ ਬਾਅਦ ਕੁਝ ਇਹੋ ਜਿਹੇ ਸਿੰਪਟਮਸ ਵੀ ਨਜ਼ਰ ਆਉਂਦੇ ਨੇ ਕਿ ਉਸ ਦੇ ਨਾਲ, ਕਫ ਦੇ ਨਾਲ, ਖੰਘ ਦੇ ਨਾਲ ਹੋਰ ਕੀ ਕੁਝ ਹੁੰਦਾ ਹੈ. ਹੁਣ ਗੱਲਬਾਤ ਕਰਨ ਜਾ ਰਹੇ ਹਾਂ ਕਿ ਇਸ ਦਾ ਟ੍ਰੀਟਮੈਂਟ ਕੀ ਹੈ. ਕਫ ਦੀ ਗੱਲ ਕਰੀਏ ਤੇ ਹੁਣ ਟ੍ਰੀਟਮੈਂਟ ਤੇ ਆਉਂਦੇ ਆ ਕਿ ਹੋਮਿਓਪੈਥੀ ਕੀ ਕਹਿੰਦੀ ਹੈ ਕਿ ਇਸ ਕਫ ਦਾ ਕੀ ਟ੍ਰੀਟਮੈਂਟ ਹੁੰਦਾ ਹੈ. ਬਿਲਕੁਲ. ਸਾਰਾ ਤੋਂ ਪਹਿਲਾਂ ਹਮਰੀਨ ਕਾਰਨ ਤੇ ਕੰਮ ਕਰਨਾ. ਸੋ ਲਾਸਟ ਇੱਕ ਚੀਜ਼ the reasons ਦੇ ਵਿੱਚ ਹੈਗੀ ਹੈ some medications causing dry cough in patients. ਠੀਕ ਹੈ. ਸੋ ਕੁਝ ਪੇਸ਼ੈਂਟਸ ਜੇ ਨੋਟਿਸ ਕਰਦੇ ਆ ਕਿ ਉਹਨਾਂ ਦੀ ਕੋਈ ਨਵੀਂ ਦਵਾਈ ਸ਼ੁਰੂ ਹੋਈ ਹੈ ਤਾਂ ਉਸ ਤੋਂ ਬਾਅਦ ਤੋਂ ਸਾਲ ਹੋ ਗਿਆ, 2 ਸਾਲ ਹੋ ਗਏ, ਕਿਉਂਕਿ ਕਫ ਇੰਨਾ ਲੰਬਾ ਸਮਾਂ ਲੈਣਾ ਨਹੀਂ ਚਾਹੀਦਾ. ਸਾਲ 2 ਸਾਲ ਹੋ ਗਏ, ਡਰਾਈ ਕਫ, ਇਰੀਟੇਟਿੰਗ ਕਫ ਜਾਂਦੀ ਨਹੀਂ, ਕੋਈ ਸੀਜ਼ਨਲ ਐਲਰਜੀ ਨਹੀਂ, ਇਹ ਕਿਸੇ ਵੀ ਸੀਜ਼ਨ, ਵੈਦਰ, ਹਵਾ, ਡਸਟ, ਘੱਟੇ, ਮਿੱਟੀ, ਕਿਸੇ ਨਾਲ ਵੱਧਦੀ ਘਟਦੀ ਨਹੀਂ. ਬਟ 2 ਸਾਲ ਪਹਿਲਾਂ ਤੋਂ ਮੈਨੂੰ ਬਲੱਡ ਪ੍ਰੈਸ਼ਰ ਦੀ ਗੋਲੀ ਲੱਗੀ ਹੈ, ਉਦੋਂ ਤੋਂ ਆਉਂਦੀ ਹੈ. then you need to talk to your doctor that there are certain medications, especially blood pressure medications like ACE inhibitors ਜਿਹੜੇ ਹੈਗੇ ਆ, ਉਹਨਾਂ ਦੇ ਨਾਲ dry cough as a side effect ਆਉਂਦਾ ਹੈਗਾ. ਠੀਕ ਹੈ ਜੀ. and there are some patients using NSAIDs as well, ਜਿਵੇਂ ਕਿ Advil ਹੋ ਗਈ, Motrin ਹੋ ਗਈ, ਇਹੋ ਜਿਹੀਆਂ ਦਵਾਈਆਂ ਵੀ ਜਿਹੜੀਆਂ ਐਂਟੀ ਇਨਫਲੇਮੇਟਰੀ ਹੈਗੀਆਂ, ਉਹ ਵੀ ਕਈ ਪੇਸ਼ੈਂਟਸ ਨੂੰ ਸੂਟ ਨਹੀਂ ਕਰਦੀਆਂ ਤੇ ਉਹਨਾਂ ਦੇ ਜਿਹੜੇ ਸਾਈਡ ਇਫੈਕਟਸ ਉਹਦੇ ਅੰਦਰ ਵੀ ਡਰਾਈ ਕਫ ਆਉਂਦੀ ਹੈ. ਸੋ ਯੂ ਫਸਟ ਆਫ ਆਲ ਲੁੱਕ ਇਨਟੂ ਕਿ ਐਦਾਂ ਦੀ ਕੋਈ ਹਿਸਟਰੀ ਮੇਰੀ ਤਾਂ ਨਹੀਂ ਹੈ ਜੇ ਮੈਨੂੰ ਡਰਾਈ ਕਫ ਚੱਲ ਰਹੀ ਹੈ. ਨਾਓ ਕਮਿੰਗ ਇਨਟੂ ਹੋਮਿਓਪੈਥੀ, ਕਿਉਂਕਿ ਇਹ ਵੀ ਇੱਕ ਵੱਡਾ ਕਾਰਨ ਸੀ ਜਦੋਂ ਅਸੀਂ ਹੋਮਿਓਪੈਥੀ 'ਚ ਕੇਸ ਟੇਕਿੰਗ ਕਰਦੇ ਹਾਂ ਤਾਂ ਵੀ ਗੋ ਬੈਕ ਇਨਟੂ ਐਵਰ ਸਿੰਸ ਵੈਨ ਯੂ ਹੈਵ ਦਿਸ ਕਫ. ਠੀਕ ਹੈ ਜੀ. ਕੋਈ ਐਕਿਊਟ ਕਫ ਹੈ, ਜਿਵੇਂ ਜੀ ਮੈਂ ਪਰਸੋਂ ਚੌਥ ਸਾਫ ਸਫਾਈ ਕੀਤੀ ਸੀ, ਉਦੋਂ ਤੋਂ ਹੋ ਰਹੀ ਹੈ, ਜਾਂ ਮੈਨੂੰ ਮਹੀਨੇ ਤੋਂ ਹੋ ਰਹੀ ਹੈ, ਮੈਨੂੰ 6 ਮਹੀਨੇ ਤੋਂ ਜਾਂ ਸਾਲ ਤੋਂ ਹੋ ਰਹੀ ਹੈ. ਜੇ ਸਾਲ ਤੋਂ ਹੋ ਰਹੀ ਹੈ ਤਾਂ ਵੀ ਗੋ ਬੈਕ ਇਨਟੂ ਉਦੋਂ ਕੀ ਹੋਇਆ ਸੀ, ਵਰ ਯੂ ਸਿਕ ਫॉर ਐਨੀ ਰੀਜ਼ਨ, ਡਿਡ ਯੂ ਸਟਾਰਟ ਐਨੀਥਿੰਗ, ਐਨੀ ਟ੍ਰੀਟਮੈਂਟ ਯੂ ਸਟਾਰਟਡ, ਐਨੀ ਮੈਡੀਕੇਸ਼ਨ ਯੂ ਸਟਾਰਟਡ, ਔਰ ਉਦੋਂ ਤੁਹਾਨੂੰ ਕੋਵਿਡ ਹੋਇਆ ਸੀਗਾ, ਕੋਵਿਡ ਦੇ ਵਿੱਚ ਤੁਹਾਨੂੰ ਕਿਦਾਂ ਦੇ ਸਿੰਪਟਮ ਆਏ ਸੀਗੇ, ਉਹਦਾ ਕੀ ਟ੍ਰੀਟਮੈਂਟ ਲਿਆ ਸੀ, ਮੈਨੂੰ ਨਮੂਨੀਆ ਹੋਇਆ ਸੀਗਾ. ਸੋ ਵੀ ਨੀਡ ਟੂ ਗੋ ਡਿਗ ਇਨਟੂ ਦ ਰੀਜ਼ਨ ਐਵਰ ਸਿੰਸ ਵੈਨ ਯੂ ਹੈਵ ਦਿਸ, ਕਦੋਂ ਤੋਂ ਹੈਗੀ ਹੈ ਕਫ. ਫਿਰ ਆ ਜਾਂਦਾ ਕਿ ਕਿਸ ਤਰ੍ਹਾਂ ਦੀ ਕਫ ਹੈ, ਐਜ਼ ਵੀ ਜਸਟ ਡਿਸਕਸ. ਡੂ ਯੂ ਹੈਵ ਪ੍ਰੋਕਸਿਸਮਲ ਕਫ, ਇਨਵੋਲੰਟਰੀ ਕਫ, ਯੂ ਹੈਵ ਅ ਡਰਾਈ ਕਫ, ਯੂ ਹੈਵ ਵੈਟ ਕਫ. ਇਸ ਕਫ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਸਾਊਂਡ ਤਾਂ ਨਹੀਂ ਆਉਂਦੀ ਹੈਗੀ. ਹੁਣ ਕਈ ਵਾਰੀ ਹਮਰੀਨ ਤੁਸੀਂ ਦੇਖਿਆ ਹੋਏਗਾ ਕਈ ਲੋਕ ਬੜੀ ਦੂਰ ਖਾਂਸੀ ਕਰ ਰਹੇ, ਤੁਹਾਡੇ ਕੋਲ ਤੀਸਰੇ ਕਮਰੇ 'ਚ ਬੈਠੇ ਖੰਘਦੇ ਪਏ ਆ, ਪਰ ਤੁਹਾਨੂੰ ਇੱਥੇ ਵੀ ਨਾ ਆਵਾਜ਼ ਏਦਾਂ ਆਦੀ ਆ ਰਹੀ ਹੈ ਜਿਵੇਂ ਨਾ ਕੋਈ, ਵੀ ਕਾਲ ਇਟ ਇਨ ਮੈਡੀਕਲੀ ਬਾਰਕੀ ਕਫ, ਕੁੱਤਾ ਖਾਂਸੀ ਜਿਹਨੂੰ ਪੰਜਾਬੀ 'ਚ ਕਿਹਾ ਜਾਂਦਾ ਹੈ. ਬਾਊ ਬਾਊ ਵਰਗੀ ਆਵਾਜ਼ ਉਹਦੇ ਅੰਦਰ ਆਉਂਦੀ ਹੈਗੀ ਹੈ. ਸੋ ਇਸ ਤਰ੍ਹਾਂ ਦੀ ਜਿਹੜੀ ਖਾਂਸੀ ਹੈ ਛੋਟੇ ਬੱਚਿਆਂ 'ਚ ਜ਼ਿਆਦਾ ਦੇਖੀ ਜਾਂਦੀ ਹੈ. ਇਟਸ ਅ ਕਰੂਪ ਜਿਹੜਾ ਕਿ ਤੁਹਾਡੇ ਵਿੰਡ ਪਾਈਪ ਨੂੰ ਸੁਜਾ ਦਿੰਦਾ ਹੈ. ਇਟਸ ਅ ਵਾਇਰਲ ਇਨਫੈਕਸ਼ਨ ਜਿਹੜੀ ਆ ਕੇ ਤੁਹਾਡੀ ਵਿੰਡ ਪਾਈਪ ਨੂੰ ਸੁਜਾ ਦਿੰਦੀ ਹੈ. ਤਾਂ ਸੁੱਜੀ ਹੋਈ ਵਿੰਡ ਪਾਈਪ 'ਚ ਜਦੋਂ ਹਵਾ ਆਉਂਦੀ ਹੈ ਫੋਰਸਫੁਲ, ਤਾਂ ਫਿਰ ਉਹ ਵੈਰੀ ਲਾਊਡ ਬਾਰਕ ਕਫ ਵਾਂਗੂ ਆਉਂਦੀ ਹੈਗੀ ਹੈ, ਲਾਈਕ ਰੀਅਲੀ ਐਜ਼ ਇਫ ਅ ਡੌਗ ਇਜ਼ ਬਾਰਕਿੰਗ ਸਮਵੇਅਰ, ਐਨੀ ਤੇਜ਼ ਤੇ ਸਟਰੋਂਗ. ਸੋ ਯੈਸ, ਤੁਹਾਡੀ ਖਾਂਸੀ ਜਿਹੜੀ ਆ ਉਹਦੀ ਸਾਊਂਡ ਕਿੱਦਾਂ ਦੀ ਹੈਗੀ ਹੈ. ਹੁਣ ਆ ਗਿਆ ਕਿ what time of the day this cough come in. ਠੀਕ ਹੈ. ਸੋ ਦਿਨੇ ਜ਼ਿਆਦਾ ਹੁੰਦੀ ਹੈ ਜਾਂ ਰਾਤ ਨੂੰ ਪਿਆ ਜ਼ਿਆਦਾ ਹੁੰਦੀ ਹੈ. ਜਿਵੇਂ ਆਪਾਂ ਛੋਟੇ ਬੱਚਿਆਂ ਦੀ ਗੱਲ ਕੀਤੀ ਹੈ ਕਿ ਉਹਨਾਂ ਨੂੰ ਮਿਊਕਸ ਕੱਢਣਾ ਨਹੀਂ ਆਉਂਦਾ. ਦਿਨੇ ਤਾਂ ਚਲੋ ਨੱਕ ਵਗਦਾ ਰਹਿੰਦਾ, ਰਾਤ ਨੂੰ ਹੁਣ ਨੱਕ ਨਹੀਂ ਵਗ ਸਕਦਾ ਕਿਉਂਕਿ ਲੇਟੇ ਹੁੰਦੇ ਆ, ਤਾਂ ਨੱਕ ਵਗੇਗਾ ਕਿੱਦਾਂ, ਉਹ ਸਾਰਾ ਪੋਸਟ ਨੇਜ਼ਲ ਹੈ. ਬੱਚੇ ਨੂੰ ਮੈਂ ਜਦੋਂ ਹੀ ਪਾਉਂਦੀ ਹਾਂ ਜੀ ਇਹ ਤਾਂ ਖੰਘਣਾ ਸ਼ੁਰੂ ਕਰ ਦਿੰਦਾ, ਤੇ ਬਸ 2 ਖਾਂਸੀਆਂ ਬਾਅਦ ਉਲਟੀ ਕਰ ਦਿੰਦਾ. ਠੀਕ ਹੈ. ਸੋ ਨਾਓ ਵੀ ਨੋ ਕਿ ਦਿਸ ਇਜ਼ ਪੋਸਟਨੇਜ਼ਲ ਡ੍ਰਿਪ ਰੀਜ਼ਨ, ਤਾਂ ਆਪਾਂ ਉਸ ਪੋਸਟਨੇਜ਼ਲ ਡ੍ਰਿਪ ਰੀਜ਼ਨ ਨੂੰ ਟ੍ਰੀਟ ਕਰਨਾ ਹੈ. ਠੀਕ ਹੈ, ਕਿ ਦਿਮਾਗੋ ਰੇਸ਼ਾ ਗਲੇ 'ਚ ਗਿਰ ਰਿਹਾ, ਉਹਨੂੰ ਟ੍ਰੀਟ ਕਰਨਾ. ਸੋ ਵਟ ਟਾਈਮ ਆਫ ਦ ਡੇ ਦਿਸ ਕਫ ਇਜ਼ ਕਮਿੰਗ. ਦੈਨ ਕਮਸ ਕਿ ਕਫ ਦੇ ਨਾਲ ਆਰ ਯੂ ਪ੍ਰੋਡਿਊਸਿੰਗ ਐਨੀਥਿੰਗ. ਜੇ ਰੇਸ਼ਾ ਆ ਰਿਹਾ ਤਾਂ ਕਿੱਦਾਂ ਦਾ ਰੇਸ਼ਾ ਆ ਰਿਹਾ, ਪੀਲਾ ਆ ਰਿਹਾ, ਚਿੱਟਾ ਆ ਰਿਹਾ, ਹਰਾ ਆ ਰਿਹਾ, ਸਟਿਕੀ ਹੈ ਇਹ ਰੇਸ਼ਾ ਜਿਹੜਾ ਬਿਲਕੁਲ ਪਾਣੀ ਵਰਗਾ ਹੈ, ਥੁੱਕ ਵਰਗਾ ਹੈ, ਜਾਂ ਫਿਰ ਨੋ ਦਿਸ ਇਜ਼ ਵੈਰੀ ਸਟ੍ਰਿੰਗੀ ਸਟਿਕੀ ਮਿਊਕਸ. ਬਹੁਤ ਬਜ਼ੁਰਗ ਆ ਕੇ ਦੱਸਣਗੇ ਜੀ ਮੈਨੂੰ ਸਵੇਰ ਨੂੰ 4 ਵਜੇ ਖਾਂਸੀ ਉਠਾ ਦਿੰਦੀ ਹੈ, ਉੱਠ ਕੇ ਮੈਨੂੰ ਵਾਸ਼ਰੂਮ 'ਚ ਜਾ ਕੇ ਕਫ ਕੱਢਣੀ ਪੈਂਦੀ ਹੈ. ਘਰ ਦੇ ਵੀ ਕੰਪਲੇਨ ਕਰਦੇ ਜੀ ਇਹ ਤਾਂ 4 ਵਜੇ ਉੱਠ ਕੇ ਸਭ ਨੂੰ ਉਠਾ ਦਿੰਦੇ ਆ ਕਿਉਂਕਿ ਖਾਉਂ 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 ਉਦੋਂ ਤੱਕ ਕਰਦੇ ਰਹਿੰਦੇ ਜਦੋਂ ਤੱਕ ਇਹ ਕਹਿੰਦੇ ਮੇਰੇ ਮੂੰਹ 'ਚੋਂ ਰੇਸ਼ਾ ਨਿਕਲਦਾ, ਪਰ ਉਹ ਫਸ ਕੇ ਤਾਰਾਂ ਵਰਗਾ ਰੇਸ਼ਾ ਨਿਕਲਦਾ, ਸਟ੍ਰਿੰਗੀ ਮਿਊਕਸ.
ਜਿਹੜਾ ਕਿ ਉਹਨਾਂ ਦੇ ਗਲੇ 'ਚ ਫਸ ਰਿਹਾ ਸੀ, 에ਅਰਵੇਜ਼ ਨੂੰ ਤੰਗ ਕਰ ਰਿਹਾ ਸੀ ਐਂਡ ਦੇ ਵਰ ਨਾਟ ਏਬਲ ਟੂ ਇਵਨ ਲਾਈ ਡਾਊਨ। ਸੋ ਸਟ੍ਰਿੰਗੀ ਰੇਸ਼ਾ ਨਿਕਲ ਰਿਹਾ। ਕਿੱਦਾਂ ਦਾ ਰੇਸ਼ਾ ਸੀ? ਇਟਸ ਮਿਊਕਸੀ, ਸਟ੍ਰਿੰਗੀ, ਖਿੱਚ ਕੇ ਕੱਢਣਾ ਪੈਂਦਾ, ਚਿਪਕ ਜਾਂਦਾ, ਧਾਗੇ ਵਰਗਾ ਹੈਗਾ। ਸੋ ਦੈਨ concomitant to the cough, concomitant to the cough is that we discuss ਖਾਂਸੀ ਦੇ ਨਾਲ ਉਲਟੀ, ਖਾਂਸੀ ਦੇ ਨਾਲ ਪੇਟ ਦਾ ਦਰਦ, ਖਾਂਸੀ ਦੇ ਨਾਲ ਸਿਰ ਦਾ ਦਰਦ, ਖਾਂਸੀ ਦੇ ਨਾਲ ਕੰਨ ਦਾ ਦਰਦ, ਜਾਂ ਫਿਰ ਖਾਂਸੀ ਦੇ ਨਾਲ यूरिन लीकेज। ठीक है, एंड द लास्ट कम्स व्हेन वी आर डूइंग अ केस टेकिंग दैट ओके खांसी तो हुण आ रही है, बच्चे नूं आ रही है, तुहानूं आ रही है, किद्दां इंप्रूव होंदी है? ठीक है, मैं जदों उठ के बह जानी हाँ मैं चंगा महसूस करदी हाँ, कोसा पानी पी लैनी है, थोड़ी देर शांत रहिंदी है, वार्म ड्रिंक्स लैनी है तो ठीक रहिंदी है, ठंडा छेड़िया ही नहीं तो खांसी वापस आ जाती है, या मैनू बाहर जाने च कोई प्रॉब्लम नहीं है, ठंडी हवा तो कोई प्रॉब्लम नहीं, पर जे मेरा गला नंगा है ना तो खांसी छिड़ जाती है। आई मस्ट रैप माई नैक विद अ स्कार्फ और समथिंग, ए कोसा रहना चाहिए। सम पेशेंट्स से नो आई नीड टू कवर माई नोज। यू विल बी अमेज्ड टू सी कि क्रॉनिक कफ, सालां दी क्रॉनिक कफ पेशेंट ਨੂੰ सिर्फ ਜਦੋਂ केस टेकिंग ਕਰਦੇ ਆ ओके सो हैव यू एवर ट्राइड, बिकॉज जी ਜਦੋਂ मैं ना ਮੋਇਸਟ ਸਟੀਮ ਲੈਣੀ ਆ ਨਾ ਮੈਨੂੰ ਬਹੁਤ ਚੰਗਾ ਲੱਗਦਾ, ਮੇਰੀ ਖਾਂਸੀ ਬਿਲਕੁਲ ਸਹੀ ਰਹਿੰਦੀ ਹੈ। ਮੈਂ ਰੂਮ ਦੇ ਵਿੱਚ ਵੀ ਨਾ ਹਿਊਮਿਡੀਫਾਇਰ ਲਾਇਆ ਹੋਇਆ ਤੇ ਮੈਂ ਸ਼ਾਵਰ 'ਚ ਵੀ ਸਟੀਮ, ਮੈਨੂੰ ਘਰੇ ਕੋਈ ਪ੍ਰੋਬਲਮ ਨਹੀਂ, ਬਾਹਰ ਜਾਣੀ ਹੈ ਪ੍ਰੋਬਲਮ ਹੁੰਦੀ ਹੈ। ਉਹਨਾਂ ਦਾ ਇਲਾਜ ਸਿਰਫ ਇੰਨਾ ਹੁੰਦਾ। ਆਈ ਟੋਲਡ ਕਪਲ ਪੇਸ਼ੈਂਟਸ ਤੁਸੀਂ ਇਦਾਂ ਕਰੋ ਜੀ, ਬਾਹਰ ਜਾਣ ਠੰਡੀ ਹਵਾ ਜਾਣ ਤੋਂ ਪਹਿਲਾਂ ਨਾ ਮਫਲਰ ਨੱਕ ਦੇ ਆਲੇ ਦੁਆਲੇ ਬੰਨ ਲਿਆ ਕਰੋ, ਕਫ ਇਜ਼ ਗੋਨ, because that dry air was irritating the back of the throat causing cough। ਇਸੇ ਤਰ੍ਹਾਂ ਬਹੁਤ ਸਾਰੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਐਡੇਨੋਇਡਸ ਹੁੰਦੇ ਹੈ, ਟੌਨਸਿਲ ਸੁੱਜੇ ਹੋਏ ਆ, ਨੱਕ ਦੇ ਪਿੱਛੇ ਐਡੇਨੋਇਡ ਸੁੱਜੇ ਹੋਏ ਆ, ਹੁਣ ਉਹ ਕੀ ਕਰਦੇ ਆ, ਰਾਤ ਨੂੰ ਸੁੱਤੇ ਪਏ ਮੂੰਹ ਖੋਲ ਕੇ ਸੁੱਤੇ ਹੁੰਦੇ। ਨਾਓ ਵੈਨ ਯੂ ਆਰ ਸਲੀਪਿੰਗ ਵਿਦ ਯੂਰ ਮਾਊਥ ਓਪਨ ਤੇ ਮੂੰਹ ਰਾਹੀਂ ਤੁਸੀਂ ਸਾਹ ਲੈ ਰਹੇ ਹੋ ਤਾਂ ਤੁਹਾਡਾ ਗਲਾ ਡਰਾਈ ਹੋਏਗਾ, ਤੁਸੀਂ ਖੰਗੋਗੇ। ਮਾਂ ਖੰਗ ਦੇ ਉਹਨਾਂ ਨੂੰ ਸਿਰਪ ਪਿਆਈ ਜਾ ਰਹੀ ਹੈ। ਵੇਅਰ ਇਜ਼ ਅ ਟ੍ਰੀਟਮੈਂਟ ਡੋਂਟ ਨੀਡ ਟੂ ਬੀ ਕਫ ਸਿਰਪ, ਉੱਥੇ ਤਾਂ ਟ੍ਰੀਟਮੈਂਟ ਐਡੇਨੋਇਡਸ ਲਈ ਚਾਹੀਦਾ ਨਾ, ਕਿ ਨੱਕ ਖੁੱਲੇ ਤੇ ਬੱਚਾ ਸਿਰਫ ਨੱਕ ਰਾਹੀਂ ਆਰਾਮ ਨਾਲ ਸਾਹ ਲਵੇ, ਮੂੰਹ ਬੰਦ ਰਵੇ, ਖਾਂਸੀ ਆਏ ਨਾ। ਔਰ ਮਾਂ ਕਹਿੰਦੀ ਮੈਂ ਕਫ ਤੇ ਸਿਰਫ ਪਿਆ ਪਿਆ ਕੇ ਥੱਕ ਚੁੱਕੀ ਹਾਂ, ਕਫ ਜਾਂਦੀ ਨਹੀਂ। So here, when we go into the depth of each and every symptom, layer by layer, starting from when, how often, what time of the day, what are the triggers, what are the concomitants, and ਕਿੱਦਾਂ ਚੰਗੀ ਹੁੰਦੀ ਹੈ, ਇਹ ਜਦੋਂ ਸਾਰੀਆਂ ਚੀਜ਼ਾਂ ਜੋੜ ਕੇ ਦੇਖੀਆਂ ਜਾਂਦੀਆਂ ਤਾਂ ਸਹੀ ਦਿੱਤੀ ਹੋਈ ਦਵਾਈ ਪੇਸ਼ੈਂਟ ਨੂੰ ਪੁਰਾਣੀ ਤੋਂ ਪੁਰਾਣੀ ਖਾਂਸੀ ਦੇ ਵਿੱਚੋਂ ਬਾਹਰ ਕੱਢ ਦਿੰਦੀ ਹੈ। ਜੀ, ਤੇ ਪਰਵਿੰਦਰ ਜੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਔਰ ਬਹੁਤ ਹੀ ਵਧੀਆ ਤਰੀਕੇ ਨਾਲ ਹਰ ਵਾਰੀ ਦੀ ਤਰ੍ਹਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਡਿਸਕ੍ਰਾਈਬ ਕੀਤਾ, ਕਿਉਂਕਿ ਇਹੋ ਜਿਹਾ ਟੌਪਿਕ ਹੈ ਆਮ ਤੌਰ ਤੇ ਹਰ ਕੋਈ ਇਨਸਾਨ ਇਸ ਤੇ ਇੰਨਾ ਧਿਆਨ ਨਹੀਂ ਦਿੰਦਾ, ਬਿਲਕੁਲ, ਬਟ ਅਸੀਂ ਅੱਜ ਡੀਪਲੀ ਦੇ ਬਾਰੇ ਸਟੱਡੀ ਕੀਤੀ ਔਰ ਇਸ ਤੇ ਚੱਲਦੇ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜੇ ਦੇ ਵਿੱਚ। ਥੈਂਕ ਯੂ ਸੋ ਮਚ ਹਮਰੀਨ, ਐਂਡ I'm delighted when I come and talk to you guys, ਕਿਉਂਕਿ ਮੈਨੂੰ ਵੀ ਅੱਛਾ ਲੱਗਦਾ when I discuss with my viewers, ਕਿਉਂਕਿ ਇਹ ਡੇਲੀ ਰੂਟੀਨ ਦੀਆਂ ਚੀਜ਼ਾਂ ਐਂਡ when I see this happening to anybody ਤੇ ਉਹ ਆ ਕੇ ਡਿਸਕਸ ਕਰਦੇ, ਜਿਵੇਂ ਮਫਲਰ ਦੀ ਐਗਜ਼ਾਮਪਲ ਦਿੱਤੀ ਹੈ ਨਾ ਕਿ ਇੰਨੇ ਸਾਲਾਂ ਤੋਂ ਮੈਂ ਸਫਰ ਕਰ ਰਹੀ ਸੀ, ਇੱਕ ਮਫਲਰ ਮੇਰਾ ਇਲਾਜ ਸੀ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਜਿਹਦੇ ਨਾਲ ਕਿ ਅਸੀਂ ਆਪਣੀ ਸਿਹਤ ਨੂੰ ਤੇ ਆਪਣੇ ਬੱਚਿਆਂ ਦੀ ਸਿਹਤ ਨੂੰ ਸੁਧਾਰ ਸਕਦੇ ਹਾਂ। ਸੋ ਇਸ ਤਰ੍ਹਾਂ ਦਾ ਕੋਈ ਵੀ ਵਿਸ਼ਾ ਜਾਂ ਕੋਈ ਕੰਸਰਨ ਤੁਹਾਡੇ ਆਪਣੇ ਬੱਚਿਆਂ ਦੇ ਵਿੱਚ ਹੋਵੇ ਤਾਂ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਹੁਤ-ਬਹੁਤ ਧੰਨਵਾਦ ਜੀ। ਤੇ ਇਸੇ ਦੇ ਚੱਲਦੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਗੱਲਬਾਤ ਕੀਤੀ ਹੈ ਖੰਘ ਬਾਰੇ। ਜੇਕਰ ਤੁਸੀਂ ਇਸ ਚੀਜ਼ ਤੋਂ ਅਗਰ ਗੋ ਥਰੂ ਕਰ ਰਹੇ ਹੋ ਜਾਂ ਫਿਰ ਤੁਸੀਂ ਕਿਸੇ ਨੂੰ ਜਾਣਦੇ ਹੋ ਜਿਸ ਨੂੰ ਕਾਫੀ ਸਮੇਂ ਦੀ ਜਿਹੜੀ ਕਫ ਹੈ ਉਹ ਨਹੀਂ ਜਾ ਰਹੀ, ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਜਿਵੇਂ ਕਿ ਇਹਨਾਂ ਨੇ ਕਿਹਾ ਕਿ ਸਕਰੀਨਸ ਤੇ ਨੰਬਰਸ ਫਲੈਸ਼ ਹੋ ਰਹੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਅਪਾਇੰਟਮੈਂਟ ਲੈ ਸਕਦੇ ਹੋ। ਔਰ ਇਸੇ ਦੇ ਚੱਲਦੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਪ੍ਰੋਗਰਾਮ ਜ਼ਰੂਰ ਪਸੰਦ ਆਵੇਗਾ। ਅਗਲੇ ਹਫਤੇ ਲੈ ਕੇ ਆਵਾਂਗੇ ਇੱਕ ਹੋਰ ਨਵਾਂ ਟੌਪਿਕ, ਇੱਕ ਹੋਰ ਨਵਾਂ ਵਿਸ਼ੇ ਜਿਹਦੇ ਬਾਰੇ ਗੱਲਬਾਤ ਕਰਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਤੁਸੀਂ ਰੱਖੋ ਆਪਣਾ ਖਾਸ ਧਿਆਨ। ਧੰਨਵਾਦ।